ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। मैं ਤੁਹਾਡਾ ਹੋਸਟ ਅਸਮਤੁੱਲਾ ਬਰਵਾਨਾ ਤੇ ਤੁਸੀਂ ਵੇਖ ਰਹੇ ਹੋ ਉੱਤਮ ਖੇਤੀ ਐਂਡ ਟਰੈਕਟਰ YouTube ਚੈਨਲ। ਤੇ ਅੱਜ ਦੋਸਤਾਂ ਵਾਸਤੇ ਜੀ ਪੇਸ਼ ਹੈ YTO 604 4x4 ਦੀ ਵੀਡੀਓ। ਤੇ ਅਸੀਂ ਜਨਾਬ ਨਾ ਦੋਸਤਾਂ ਦੇ ਨਾਲ ਇਹ ਸ਼ੇਅਰ ਕਰਨ ਲੱਗੇ ਹਾਂ। ਅਗਰ ਵੀਡੀਓ ਅੱਛੀ ਲੱਗੇ ਤੇ ਜਨਾਬ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੁਹਾਡੀ ਮੁਹੱਬਤ ਦੇ ਨਾਲ ਹੀ ਅੱਛੀ ਤੋਂ ਅੱਛੀ ਵੀਡੀਓ ਅਸੀਂ ਬਣਾਉਣ ਦੇ ਕਾਬਿਲ ਹੋ ਜਾਂਦੇ ਹਾਂ ਕਿ ਸਾਨੂੰ ਹੌਸਲਾ ਮਿਲਦਾ ਰਹਿ ਜਾਂਦਾ ਹੈ, ਪਤਾ ਚੱਲਦਾ ਹੈ ਕਿ ਦੋਸਤ ਸਾਡੀ ਬਣਾਈ ਹੋਈ ਵੀਡੀਓ ਨੂੰ ਲਾਈਕ ਕਰ ਰਹੇ ਹਨ। ਤੇ ਥੋੜ੍ਹਾ ਜਿਹਾ ਤੁਹਾਨੂੰ YTO ਦੇ ਹਵਾਲੇ ਨਾਲ ਦੱਸ ਦੇਈਏ ਕਿ ਇਹ 60 HP ਦਾ ਟਰੈਕਟਰ ਹੈ, ਚਾਈਨਾ ਮੇਡ ਹੈ ਔਰ ਪਾਕਿਸਤਾਨ ਦੇ ਵਿੱਚ ਲਾਂਚ ਹੋ ਗਿਆ ਹੈ। ਲਾਹੌਰ, ਦੀਪਾਲਪੁਰ, ਮੁਲਤਾਨ, ਤੌਂਸਾ ਸ਼ਰੀਫ ਔਰ ਆਪਣਾ ਸਿੰਧ ਦੇ ਵਿੱਚ ਇੱਕ ਜਗ੍ਹਾ ਹੈ, ਉੱਥੇ ਇਹ ਟਰੈਕਟਰ ਅਵੇਲੇਬਲ ਹੈ। ਕਰਾਚੀ ਵੀ ਅਵੇਲੇਬਲ ਹੈ ਔਰ ਖਸੂਸੀ ਅਸੀਂ ਤੁਹਾਨੂੰ ਮੁਲਤਾਨ ਇਹਨਾਂ ਦਾ ਜਿਹੜਾ ਹੈਗਾ ਆਪਣਾ ਇੱਕ ਸ਼ੋਰੂਮ ਹੈ ਚੌਕ ਕਮਾਰਾਂ ਦੇ ਬਿਲਕੁਲ ਨਾਲ ਹੈ ਜੀ। ਉੱਥੋਂ ਦੀ ਵੀਡੀਓ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਕਿਸੇ ਦੋਸਤ ਨੇ ਟਰੈਕਟਰ ਖਰੀਦਣਾ ਹੋਵੇ ਤੇ ਮੁਲਤਾਨ ਜਾਓ ਜਨਾਬ, ਉੱਥੇ ਤੁਹਾਨੂੰ 60 HP ਦਾ ਔਰ 80 HP ਦਾ ਟਰੈਕਟਰ ਮਿਲ ਜਾਏਗਾ ਔਰ ਬਹੁਤ ਅੱਛੇ ਟਰੈਕਟਰ ਨੇ ਜਨਾਬ। ਤੇ ਅੱਜ ਤੁਸੀਂ ਇਹ ਵੀਡੀਓ ਵੇਖੋ ਜਨਾਬ 60 HP ਦੀ, ਜਿਹੜਾ ਕਿ 4x4 ਹੈ ਔਰ ਬਹੁਤ ਅੱਛਾ ਟਰੈਕਟਰ ਹੈ, ਬਹੁਤ ਜ਼ਿਆਦਾ ਟੈਕਨੋਲੋਜੀ ਹੈ। ਆਪਣਾ ਪਲੰਜਰੀ ਪੰਪ ਹੈ, ਉਸ ਦੇ ਵਿੱਚ PTO ਡਬਲ ਚੱਕਰ ਦੇ ਵਿੱਚ ਹੈ, 540 ਚੱਕਰ ਵੀ ਹੈ ਔਰ 1000 ਚੱਕਰ ਵੀ ਹੈ। ਔਰ ਟਰੈਕਟਰ ਯੂਰੋ ਟੈਕਨੋਲੋਜੀ ਵਿੱਚ ਹੈ ਜੀ, ਬਿਲਕੁਲ ਡੀਜ਼ਲ ਦਾ ਖਰਚਾ ਵੀ ਕੋਈ ਨਹੀਂ। ਔਰ ਸਾਡੀ ਕਿਸਾਨ ਦੋਸਤਾਂ ਦੇ ਨਾਲ ਇੱਕ ਅਪੀਲ ਵੀ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਆਉਣ ਵਾਲੀ ਹਰ ਨਈ ਟੈਕਨੋਲੋਜੀ ਨੂੰ ਕਾਮਯਾਬ ਕਰੋ ਤਾਂ ਕਿ ਸਾਡੇ ਜਿਹੜੇ ਮਕਾਮੀ ਟਰੈਕਟਰ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਬਣ ਰਹੇ ਨੇ ਔਰ ਉਹਨਾਂ ਦੇ ਟਰੈਕਟਰਾਂ ਦੀ ਕਾਰਕਰਦਗੀ ਤੁਹਾਡੇ ਸਾਹਮਣੇ ਹੀ ਹੈ ਕਿ ਉਹਨਾਂ ਦੇ ਵਿੱਚ ਮਟੀਰੀਅਲ ਜਿਹੜਾ ਹੈ ਉਹ ਬਹੁਤ ਨਾਕਿਸ ਮਟੀਰੀਅਲ ਯੂਜ਼ ਕੀਤਾ ਜਾ ਰਿਹਾ ਹੈ ਔਰ ਕਿਸਾਨ ਦੇ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਪੈਸੇ ਲੈ ਰਹੇ ਨੇ। ਕਿ ਤੁਸੀਂ ਵੇਖੋ ਕਿ YTO ਚਾਈਨਾ ਮੇਡ ਜਿਹੜਾ ਕਿ ਇੱਕ ਇੰਟਰਨੈਸ਼ਨਲ ਸਟੈਂਡਰਡ ਦਾ ਟਰੈਕਟਰ ਹੈ 4x4, ਉਸ ਦੀ ਕੀਮਤ ਪਾਕਿਸਤਾਨ ਦੇ ਵਿੱਚ ਹੈ ਜੀ 16.5 ਲੱਖ ਰੁਪਏ। ਔਰ ਇੱਕ ਸਾਡੇ ਮੈਸੀ ਕੰਪਨੀ ਨੇ, ਮਿਲਤ ਨੇ ਟਰੈਕਟਰ 4x4 360 ਨੂੰ ਕਰ ਦਿੱਤਾ ਹੈ, ਉਹ 17.5 ਲੱਖ ਦਾ ਹੈ। ਜਦਕਿ ਉਸ ਦੇ ਮੁਕਾਬਲੇ 'ਚ YTO ਦੇ ਵਿੱਚ ਬਹੁਤ ਜ਼ਿਆਦਾ ਟੈਕਨੋਲੋਜੀ ਹੈ, ਬਹੁਤ ਅੱਛਾ ਟਰੈਕਟਰ ਹੈ ਤੇ ਲੇਕਿਨ ਉਸ ਤੋਂ 1 ਲੱਖ ਰੁਪਇਆ ਉਸ ਦੀ ਕੀਮਤ ਵੀ ਕਮ ਹੈ। ਤੇ ਹੁਣ ਅਸੀਂ ਦੋਸਤਾਂ ਨੂੰ ਆਪਣੀ ਵੀਡੀਓ ਲੈ ਜਾਂਦੇ ਹਾਂ। ਤੁਸੀਂ ਵੀਡੀਓ ਵੇਖੋ, ਕਮੈਂਟ ਦੇ ਵਿੱਚ ਸਾਨੂੰ ਦੱਸੋ ਜੇ ਅਗਰ ਟਰੈਕਟਰ ਅੱਛਾ ਲੱਗੇ ਤੇ ਜਨਾਬ ਤੁਸੀਂ ਲਾਈਕ ਵੀ ਕਰਨਾ ਤੇ ਸ਼ੇਅਰ ਵੀ ਕਰਨਾ ਤੇ ਕਮੈਂਟ ਦੇ ਵਿੱਚ ਦੱਸਣਾ ਵੀ ਹੈ ਜੀ।